चकन्ने रहो रात नूं गड़बड़ हो सकती है इहो जिहे बंदे ने फड़ के जुत्तियां मारो यार ये माहौल है जिहड़ा इक दहशत दा माहौल है सरकारां बंदे बंदे भेज दिंदियां ने ਆਪਾਂ ਤਾਂ ਆਪਦੀ ਇਹ ਗੱਲਾਂ ਬੋਲ ਕੇ ਕਮਜ਼ੋਰੀ ਸਰਕਾਰ ਕੋਲ ਪਹੁੰਚਾ ਰਹੇ ਹਾਂ ਵੀ ਇੱਥੇ ਮਾੜੀ ਹਿਲਚੁਲ ਕਰਾ ਦਿਓ ਇਹਦਾ ਸਹਿਮੇ ਬੈਠੇ ਆ ਆ ਕਿਧਰੋਂ ਮੁੰਡਾ ਮੇਰੇ ਕੋਲ ਪਿੱਛੋਂ ਆਇਆ ਭੱਜਿਆ ਭੱਜਿਆ ਉਹ ਬਾਈ ਆਰਮੀ ਲੱਗੀ ਜਾਂਦੀ ਹੈ ਇੱਕ ਗੱਲ ਦਿਮਾਗ ਚੋਂ ਕੱਢ ਦਿਓ ਕਿ ਇੱਥੇ ਨਾ ਤਾਂ ਕਿਸੇ ਦੀ ਇੰਨੀ ਹਿੰਮਤ ਹੈ ਕਿ ਤੁਹਾਡੇ ਵਿੱਚ ਆ ਕੇ ਉਹ ਗੜਬੜ ਕਰ ਜੂਗਾ ਇਹ ਭੁਲੇਖੇ ਜਿਹਾ ਰਹੋ ਠੀਕ ਹੈ ਚਕੰਨੇ ਰਹਿਣਾ ਅਲੱਗ ਗੱਲ ਹੈ ਪਰ ਕਿਸੇ ਦੀ ਇੰਨੀ ਹਿੰਮਤ ਨਹੀਂ ਹੈਗੀ ਦੂਜੀ ਗੱਲ ਇਹ ਗੱਲ ਵੀ ਦਿਮਾਗ ਚੋਂ ਕੱਢ ਦਿਓ ਵੀ ਕੋਈ ਆਰਮੀ ਕੋਈ ਐਕਸ਼ਨ ਕਰ ਜੂਗੀ ਤੁਹਾਡੇ ਇੱਥੇ ਬੈਠਿਆਂ ਨੂੰ ਰਾਤ ਨੂੰ ਪਿਆਂ ਨੂੰ ਕੋਈ ਤੁਹਾਡੇ ਆ ਕੇ ਡੰਡੇ ਮਾਰਨੇ ਗੋਲੀਆਂ ਚਲਾ ਦੇਣਗੇ ਇਹ ਕੱਖ ਨਹੀਂ ਹੋਣਾ ਇੱਥੇ ਇਹੋ ਜਿਹੀਆਂ ਗੱਲਾਂ ਬਾਤਾਂ ਇਹੋ ਜਿਹਾ ਦਹਿਸ਼ਤ ਤੇ ਗੱਲਬਾਤ ਕੋਈ ਡਰ ਦੀ ਗੱਲ ਨਾ ਕੀਤੀ ਜਾਵੇ ਜਿਹੜਾ ਵੀ ਬੰਦਾ ਇੱਥੇ ਬੋਲਣ ਦਾ ਸਟੇਜ ਦੇ ਉੱਤੇ ਇੱਥੇ ਜਿਹੜੀ ਜ਼ਿੰਮੇਵਾਰੀ ਲੱਗੀ ਹੋਈ ਹੈ ਜਿਹੜਾ ਬੰਦਾ ਸਟੇਜ ਸਾਂਭ ਰਿਹਾ ਉਹਦੀ ਜ਼ਿੰਮੇਵਾਰੀ ਵੀ ਕੌਣ ਇੱਥੋਂ ਬੋਲੂਗਾ ਕਿਹਦੇ ਬੋਲਣਾ ਕਿਹਦੇ ਨਹੀਂ ਬੋਲਣਾ ਕੀ ਬੋਲਣਾ ਇੱਕ ਬੰਦਾ ਤੋਂ ਗੱਲ ਬੋਲ ਕੇ ਚੱਲਿਆ ਚਕੰਨੇ ਰਹੋ ਜੀ ਉਹ ਇੱਥੋਂ ਸਾਰੇ ਮੈਨੂੰ ਹੁਣ ਦੱਸਦੇ ਸੀ ਬਾਈ ਕਹਿੰਦੇ ਟਰਾਲੀਆਂ 'ਚ ਵੀ ਕਹਿ ਕੇ ਆਏ ਆ ਵੀ ਰਾਤ ਨੂੰ ਚਕੰਨੇ ਰਹੋ ਜੀ ਯਾਰ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਆਪਾਂ ਬੈਠੇ ਹਾਂ ਐਸੇ ਕਦੇ ਦੀ ਹਿੰਮਤ ਹੈ ਕੋਈ 10-20-50 ਬੰਦੇ ਕੋਈ 1000 ਬੰਦਾ ਇੱਥੇ ਆ ਕੇ ਪੰਗਾ ਲਊਗਾ ਇਹ ਅਸੀਂ ਮਨੋ ਵੱਲ ਨਾ ਆਪੋ ਆਪਣਾ ਅੱਜ ਵੀ ਜਿਵੇਂ ਮੈਂ ਦਿਨੇ ਗੱਲਾਂ ਸੁਣਦਾ ਸੀ ਉਹ ਬਾਈ ਕੀ ਬਣੂ ਕਿਵੇਂ ਹੋਊਗਾ ਹੁਣ ਮੋਦੀ ਮੰਨੂਗਾ ਇਹਦਾ ਯਾਰ ਮੁਸ਼ਕਲ ਲੱਗਦਾ ਇਹੋ ਜੀ ਮੇਰਾ ਵੀਰ ਢਿੱਲੀ ਗੱਲ ਜਮਾਂ ਹੀ ਜਵਾਨ ਤੋਂ ਕਰਨੀ ਨਹੀਂ ਹੈਗੀ ਇਹ ਗੱਲ ਆਪਣੇ ਲੜ ਬੰਨ ਲਓ ਤੁਹਾਡੇ ਵਿੱਚ ਇੱਥੇ ਉਹ 12-13 ਕਿਲੋਮੀਟਰ ਆਪਾਂ ਬੈਠੇ ਹਾਂ ਲੰਬਾ ਕਾਬਲਾ ਘੱਟੋ ਘੱਟ 2-3 ਹਜ਼ਾਰ ਬੰਦਾ ਇੱਥੇ CID ਤੇ ਇੰਟੈਲੀਜੈਂਸ ਨਾਲ ਫਿਰਦਾ ਹੋਣਾ ਜਿਹੜੀ ਤੁਹਾਡੀ ਕੱਲੀ ਕੱਲੀ ਇੱਕ ਪਲ ਪਲ ਦੀ ਖਬਰ ਤੁਹਾਡੀ ਤੁਹਾਡੀ ਹਾਕਤ ਕੀ ਹੈ ਤੁਹਾਡਾ ਮਨੋਬਲ ਕਿੱਥੇ ਜੇ ਖੜਾ ਕਿੰਨਾ ਉੱਚਾ ਮਨੋਬਲ ਹੈ ਕਿੰਨੇ ਕੁ ਡਰੇ ਹੋਏ ਆ ਸਹਿਮੇ ਹੋਏ ਕੋਈ ਬੁਲੰਦ ਹੌਸਲੇ ਚੋਂ ਆ ਇਹ ਪੂਰਾ ਖਬਰ ਤੁਹਾਡੀ ਨਾਲ ਦੀ ਨਾਲ ਜਾਂਦੀ ਆ ਕੋਈ ਵੀ 4 ਜਣੇ ਬੈਠੋ 10 ਜਣੇ ਖੜੇ ਹੋ ਲੰਗਰ ਛਕ ਰਹੇ ਹੋ ਟਰਾਲੀ 'ਚ ਬੈਠੇ ਢਿੱਲੀ ਗੱਲ ਨਹੀਂ ਕਰਨੀ ਜਦੋਂ ਇਹ ਲੱਗੇ ਵੀ ਨਹੀਂ ਇਹਨਾਂ 'ਚ ਨਿਰਾਸ਼ਤਾ ਆ ਗਈ ਇਹ ਡਰੇ ਹੋਏ ਨੇ ਸਹਿਮੇ ਹੋਏ ਨੇ ਇਹੋ ਜਿਹੀ ਗੱਲ ਨਹੀਂ ਕਰਨੀ ਘੋਲ ਜਿੱਤੀ ਬੈਠੇ ਹਾਂ ਆਪਾਂ ਵਾਰ ਵਾਰ ਦਿਨੇ ਵੀ ਇਹੀ ਗੱਲਾਂ ਕਰਦੇ ਹੁੰਦੇ ਹਾਂ ਰਾਤ ਨੂੰ ਫਿਰ ਕਰਦੇ ਹਾਂ ਲੜਾਈ ਜਿੱਤੀ ਬੈਠੇ ਹਾਂ ਸਬਰ ਸੰਜਮ ਸੰਜੀਦਗੀ ਚਕੰਨਾ ਰਹਿਣਾ ਤੇ ਡਰ ਦਰ ਦਿਮਾਗ ਚੋਂ ਕੱਢ ਦਿਓ ਦੇਖੋ ਮੈਂ ਜੇ ਇਹ ਇਹੋ ਜਿਹਾ ਮਾਹੌਲ ਨਹੀਂ ਹੈਗਾ ਹੁਣ ਤੁਹਾਡਾ ਜਿਹੜਾ ਘੋਲ ਹੈ ਅੰਦੋਲਨ ਹੈ ਭਾਰਤ ਦੀਆਂ ਬਰੂਹਾਂ ਟੱਪ ਕੇ ਦੁਨੀਆਂ 'ਚ ਪਹੁੰਚ ਚੁੱਕਿਆ ਸੌਖਾ ਨਹੀਂ ਹੈਗਾ ਤੁਹਾਡੇ ਤੇ ਕੋਈ ਲਾਠੀਚਾਰਜ ਕਰ ਦੂਗਾ ਤੁਹਾਡੇ ਤੇ ਕੋਈ ਗੋਲੀਆਂ ਚਲਾ ਦੂਗਾ ਆ ਕੇ ਇਹ ਗੱਲ ਇਹ ਦਿਮਾਗ 'ਚ ਬਿਠਾ ਲਓ ਪਰ ਇੱਥੋਂ ਪਤਾ ਕੀ ਗੱਲ ਚੱਲਣੀ ਹੈ ਜੇ ਇੱਥੋਂ ਮਾੜੀ ਜਿਹੀ ਗੱਲ ਇਹ ਚੱਲ ਗਈ ਵੀ ਉੱਥੇ ਜੀ ਮਾੜੀ ਮੋਟੀ ਤਕਰਾਰ ਹੋ ਗਈ ਹੋ 12-13 ਕਿਲੋਮੀਟਰ ਪਿੱਛੇ ਆਪਾਂ ਬੈਠੇ ਹਾਂ ਉਸ ਤੱਕ ਹਵਾ ਚੱਲੀ ਜਾਂਦੀ ਹੈ ਹਵਾ ਕਹਾਂ ਦੀ ਕਹਾਂ ਵੱਧਦੀ ਵੱਧਦੀ ਕੀ ਬਣਨਾ ਉਸ ਤਰ੍ਹਾਂ ਜੀ 20 ਬੰਦੇ ਮਾਰਤੇ ਇਹ ਅਫਵਾਹਾਂ ਦੇ ਮੇਰਾ ਵੀਰ ਨਾ ਯਕੀਨ ਕਰਿਆ ਕਰੋ ਇਹ ਗੱਲ ਜਦੋਂ ਵੀ ਤੁਹਾਡੇ ਕੋਲ ਕੋਈ ਖਬਰ ਆਉਂਦੀ ਹੈ ਕੋਈ ਪੋਸਟ ਆਉਂਦੀ ਹੈ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਆਉਂਦੀ ਹੈ ਪਹਿਲਾਂ ਉਹਨੂੰ ਦੇਖ ਲਓ ਮਾੜਾ ਮੋਟਾ ਪੜਤਾਲ ਲਓ ਵੀ ਸਹੀ ਹੈ ਵੀ ਕਿ ਨਹੀਂ ਗਾਹਾਂ ਦੀ ਗਾਹਾਂ ਧੱਕ ਦਿੰਦੇ ਹਾਂ ਅਸੀਂ ਅਫਵਾਹਾਂ ਦੇ ਵਿੱਚ ਜੇ ਭਗਦੜ ਮੱਚਦੀ ਹੈ ਸਾਰਾ ਸੁਨੇਹਾ ਕੀ ਜਾਊ ਵੀ ਉਹ ਤਾਂ ਯਾਰ ਮਾੜੀ ਜਿਹੀ ਉੱਥੇ ਗੱਲ ਹੁੰਦੀ ਹੈ ਉਹਦੀ ਕੰਨ ਖੜੇ ਕਰ ਲੈਂਦੇ ਆ ਅਸੀਂ ਕਹਿੰਦੇ ਕੋਈ ਗੱਲ ਨਹੀਂ ਅਸੀਂ ਬੈਠੇ ਹਾਂ ਤੁਸੀਂ ਆਓ ਗੜਬੜ ਕਰਕੇ ਦੇਖ ਲਓ ਗੋਲੀਆਂ ਮਾਰ ਕੇ ਦੇਖ ਲਓ ਸਾਡੀ ਆਵਾਜ਼ ਹੀ ਹੋਣੀ ਚਾਹੀਦੀ ਹੈ ਹਾਂ ਜਿਹੜਾ ਬੰਦਾ ਚੋਂ ਆ ਕੇ ਅਸੀਂ ਬੁਜਦਲੀ ਵਾਲੀ ਗੱਲ ਕਰਦਾ ਛਿੱਤਰ ਮਾਰੋ ਫੜ ਕੇ ਬੰਦੇ ਦੇ ਆ ਇਹ ਗੱਲ ਇੱਥੋਂ ਨਹੀਂ ਚੱਲੀ ਵੀ ਪੰਜਾਬ ਤੱਕ ਜਾਂਦੀ ਹੈ ਹਰਿਆਣੇ ਤੱਕ ਜਾਂਦੀ ਹੈ ਲੋਕਾਂ ਦੇ ਘਰਾਂ ਦੀਆਂ ਗੱਲਾਂ ਜਾਂਦੀਆਂ ਨੇ ਵੀ ਉੱਥੇ ਦਾ ਐਂ ਹੋ ਗਿਆ ਹਫ਼ਤਾ ਹੋ ਗਿਆ ਉੱਥੇ ਆਰਮੀ ਲੱਗ ਗਈ ਆਹ ਹੋ ਗਿਆ ਵਾਹ ਹੋ ਗਿਆ ਜਿਹੜਾ ਵੀ ਬੰਦਾ ਤੁਹਾਡੇ ਕੋਲ ਆ ਕੇ ਟਰਾਲੀ ਕੋਲ ਇਹ ਕਹਿੰਦਾ ਕਿ ਯਾਰ ਆ ਤਾਂ ਇੱਥੇ ਬਾਈ ਗੜਬੜ ਹੋ ਗਈ ਉਹਨੂੰ ਕਹ ਚੱਲ ਬਾਈ ਉਹਦੀ ਬਾਹ ਫੜ ਕੇ ਦਿਖਾ ਕਿੱਥੇ ਹੋਈ ਹੈ ਕੌਣ ਆ ਕਹਿ ਉਹਨੂੰ ਫੜ ਕੇ ਨਾਲ ਹੀ ਲੈ ਆਓ ਇਹ ਗੱਲ ਖਿਆਲ ਰੱਖੋ
ਪੱਗਾਂ ਬਣਾ ਕੇ ਝੰਡੇ ਫੜਾ ਕੇ ਬਿੱਲੇ ਲਵਾ ਕੇ ਹੋ ਸਕਦਾ ਆਪਣੇ ਵਿੱਚ ਇਹ ਬੰਦੇ ਵਾੜ ਦੇਣ ਆਪਣੇ ਆਪਾਂ ਨੂੰ ਲੱਗੇ ਆਪਣੇ ਹੀ ਹੈ ਉਹ ਇਹੋ ਜਿਹੀ ਮਤਲਬ ਕਿ ਅਫਵਾਹਾਂ ਫੈਲਾਈ ਜਾਣ ਸ਼ੰਕਾ ਖੜੀਆਂ ਕਰਨਗੇ ਸ਼ੱਕੀ ਬਣਾਉਣਗੇ ਇੱਕ ਦੂਜੇ ਨੂੰ ਹੁਣ ਇਹ ਗੱਲ ਵੀ ਤੁਸੀਂ ਯਾਦ ਰੱਖਿਓ ਆਉਣ ਵਾਲੇ ਦਿਨਾਂ ਚੱਲਣੀ ਹੈ ਕਿ ਆ ਦੇਖੋ ਜੀ ਜਿਹੜੇ ਕਿਸਾਨ ਆਗੂ ਹੈ ਇਹ ਅੱਧੇ ਮੀਟਿੰਗ ਕਿਉਂ ਕਰੇ ਇਹ ਇਕੱਲੇ ਕਿਉਂ ਵਾਗੇ ਇਹ ਹਾਂ ਮੈਨੂੰ ਪਤਾ ਚੱਲਦੀਆਂ ਗੱਲਾਂ ਮੈਂ ਤਾਂ ਹੀ ਕਰ ਰਿਹਾ ਇਹ ਗੱਲਾਂ ਜੋ ਚੱਲਣਗੀਆਂ ਚਵਾ ਚ ਵੀ ਚੱਲੂਗੀ ਚਰਚਾ ਚੱਲੂਗੀ ਕਿ ਅੱਡ ਕਿਉਂ ਗਏ ਇਹਦਾ ਹੁਣ ਵਿਕਣਗੇ ਇਹਦਾ ਝੁਕਣਗੇ ਸਰਕਾਰ ਇਹੀ ਚਾਹੁੰਦੀ ਹੈ ਕਿ ਇਹਨਾਂ ਇਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਪ੍ਰਤੀ ਜਿਹੜੇ ਲੋਕ ਨੇ ਸ਼ੱਕੀ ਹੋ ਜਾਣ ਸਹੀ ਗੱਲ ਹੈ ਜਦੋਂ ਆਪਾਂ ਸ਼ੱਕੀ ਹੋ ਗਏ ਆਪਣੇ ਆਗੂਆਂ ਪ੍ਰਤੀ ਭਰੋਸਾ ਨਾ ਰਿਹਾ ਇੱਕ ਤਾਂ ਆਪਣੇ ਨਰਾਸਤਾ ਜਾਣੀ ਹੈ ਆਪਾਂ ਛੱਡਣਾ ਛੱਡੋ ਯਾਰ ਇਹ ਤਾਂ ਵਿਕਣ ਵਾਲੇ ਲੋਕ ਨੇ ਇਹਦਾ ਖੜਾ ਛੱਡੋ ਆਪਾਂ ਨੀ ਜਾਂਦੇ ਆਪਾਂ ਘਰਾਂ ਨੂੰ ਚੱਲੋ ਇੱਕ ਤਾਂ ਗੱਲ ਲੜ ਬੰਨ ਲਓ ਉਹ ਸਮਾਂ ਲੰਘ ਗਿਆ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਹਾਡਾ ਕੋਈ ਆਗੂ ਅੱਗੇ ਲਾਇਆ ਹੋਇਆ ਤੀਹਾਂ ਚਾਲਾਂ ਚੋਂ ਕੋਈ ਵਿਕ ਜੂ ਇਹ ਭੁਲੇਖਾ ਕੱਢ ਦਿਓ ਕਿਉਂਕਿ ਮੈਂ ਇੱਥੋਂ ਦਿਨੇ ਵੀ ਬੋਲਦਾ ਹੁੰਦਾ ਵੀ ਘੋਲ ਲੋਕਾਂ ਦਾ ਬਣ ਗਿਆ ਆਗੂਆਂ ਦਾ ਨਹੀਂ ਯਾਰ ਤੈਅ ਲੋਕ ਕਰਨਗੇ ਵਿਕਣ ਬੋਲਣ ਵਾਲੀ ਗੱਲਾਂ ਬਹੁਤ ਦੂਰ ਰਹਿ ਗਈਆਂ ਹੁਣ ਸ਼ੰਕਾ ਖੜੀਆਂ ਇਹਨਾਂ ਦੇ ਲੋਕਾਂ ਨੇ ਕਰਨੀਆਂ ਨੇ ਸ਼ੱਕੀ ਇਹਨਾਂ ਦੇ ਲੋਕਾਂ ਨੇ ਬਣਾਉਣੇ ਆ ਸਰਕਾਰ ਹੁਣ ਇਹੀ ਲੱਭ ਰਹੀ ਹੈ ਕਿ ਇਹਨਾਂ ਨੂੰ ਕਿਵੇਂ ਦਫਾੜ ਕੀਤਾ ਜਾਵੇ ਲੋਕਾਂ 'ਚ ਕਿਵੇਂ ਗੁੰਮਰਾਹ ਕਰਕੇ ਸ਼ੱਕਾਂ ਪੈਦਾ ਕੀਤੀਆਂ ਜਾਣ ਤਾਂ ਕਿ ਲੋਕ ਨਿਰਾਸ਼ ਹੋਣ ਲੋਕ ਟੁੱਟਣ ਮਨੋਬਲ ਟੁੱਟੇ ਲੋਕਾਂ ਦਾ ਲੋਕ ਵਾਪਸ ਜਾਣ ਸੋ ਮੇਰਾ ਵੀਰੇ ਸਾਰੀਆਂ ਗੱਲਾਂ ਗੌਰ ਕਰਕੇ ਲੜ ਬੰਨ ਲਿਓ ਸੌਖਾ ਨਹੀਂ ਹੈਗਾ ਮੈਂ ਵਾਰ ਵਾਰ ਚੱਲ ਕਹਿਣਾ ਸੌਖਾ ਨਹੀਂ ਹੈਗਾ ਪੂਰੀ ਗੱਲ ਪਹੁੰਚਾ ਦਿਓ ਧੁਰ ਤੱਕ ਸੌਖਾ ਨਹੀਂ ਤੁਹਾਡੇ ਕੋਲ ਲਾਠੀ ਚਾਰਜ ਸੌਖਾ ਨਹੀਂ ਤੁਹਾਡੇ ਕੋਲ ਗੋਲੀ ਚਲਾ ਜੇ ਇਹ ਦਿਮਾਗ ਚੋਂ ਗੱਲ ਕੱਢ ਦਿਓ ਅਫਵਾਹਾਂ ਫੂਹ ਵਾਲੇ ਫੈਲਾਉਂਦੇ ਆ ਨਾ ਫੜ ਲਓ ਜਿਹੜਾ ਫੈਲਾਉਂਦਾ ਉਹਨੂੰ ਕਹਿ ਜਿਹੜਾ ਬੰਦਾ ਇੱਥੇ ਬੋਲ ਕੇ ਗਿਆ ਵੀ ਆਹ ਹਾਲਾਤ ਹੋ ਗਿਆ ਜੀ ਬਚ ਕੇ ਰਹੋ ਚਕੰਨੇ ਰਹੋ ਉਹਨੂੰ ਪੁੱਛੋ ਤੇਰੇ ਕੋਲ ਖਬਰ ਕਿੱਥੋਂ ਆਈ ਬਈ ਤੇਰੇ ਕੋਲ ਕਿਹੜਾ ਪੈਰਾਮੀਟਰ ਹੈ ਕਿਹੜੀ ਤੇਰੇ ਕੋਲ ਏਜੰਸੀ ਦੀ ਖਬਰ ਆਈ ਹੈ ਵੀ ਇੱਥੇ ਗੜਬੜ ਹੋਣ ਵਾਲੀ ਆ ਉਹ ਮੈਂ ਤਾਂ ਬਾਬਾ ਇੱਥੇ ਹੁੰਦਾ ਮੈਂ ਤਾਂ ਜਦੋਂ ਮਰਜ਼ੀ ਮੈਂ ਤਾਂ ਲਗਾਵਾਂ ਇੱਥੇ ਇੱਥੇ ਮੈਂ ਤਾਂ ਫਿਰਦਾ ਰਹਿੰਦਾ ਮੇਰਾ ਹੁਣ ਪਰ ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਮੇਰਾ ਵੀਰ ਨਾ ਅਸੀਂ ਪਜਲ ਨਹੀਂ ਹੋਣਾ ਅਸੀਂ ਘਬਰਾਉਣਾ ਨਹੀਂ ਅਸੀਂ ਪ੍ਰਕਾਰ 'ਚ ਨਹੀਂ ਆਉਣਾ ਕਿਸੇ ਪ੍ਰਕਾਰ ਦੀ ਗਵਾਹ 'ਚ ਨਹੀਂ ਆਉਣਾ ਬਸ ਇਹਨਾਂ ਗੱਲਾਂ ਦੇ ਆਪਾਂ ਜੇ ਇੱਕ ਮੈਂ ਹੁਣੀ ਬੈਠਾ ਇੱਥੇ ਪਿੱਛੇ ਬੈਠੇ ਅਸੀਂ ਮੀਟਿੰਗ ਕਰੀ ਜਾਂਦੇ ਸੀਗੇ ਮੈਂ ਗੱਲ ਕਰਦਾ ਸੀਗਾ ਕਾਕੇ ਕੋਟੜੇ ਨਾਲ ਪ੍ਰਧਾਨ ਆ ਜਿਹੜਾ ਯੂਨੀਅਨ ਦਾ ਮੈਂ ਕਿਹਾ ਜੀ ਕੀ ਲੱਗਦਾ ਉਹ ਕਹਿੰਦਾ ਜੇ ਆਪਣਾ ਮੋਰਚਾ 10 ਦਿਨ ਆਪਾਂ ਐਂ ਚਲਾ ਗਏ 10-15 ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕੀ ਬਣਦਾ ਕਈ ਤਾਂ ਇੱਥੇ MLA MP ਅਸਤੀਫੇ ਦੇਣਗੇ ਸਰਕਾਰਾਂ ਵੀ ਡਿੱਗਣਗੀਆਂ ਇਹ ਹਾਲਾਤ ਬਣੇ ਖੜੇ ਆ ਜਿਹੜਾ ਬੋਜਦਲ ਕੈਰ ਜਾ ਬੰਦਾ ਇੱਥੇ ਆ ਕੇ ਨਵੀਂ ਸੋਲੀ ਛੱਡ ਜਾਂਦਾ ਲੋਕਾਂ 'ਚ ਭਸੂੜੀ ਜੀ ਪੈ ਜਾਂਦੀ ਹੈ ਬੰਦਾ ਫੜੋ ਕਿਹੜਾ ਉਹ ਥੱਲੇ ਕਰ ਲਵਾ ਬਾਬਾ ਮੈਂ ਜਿਹੜੀ ਗੱਲ ਕਹਿਣਾ ਨਾ ਹੁਣ ਇਹ ਬਾਈ ਇੱਕ ਨੇ ਹੋਰ ਦੱਸਿਆ ਸੁਣਿਓ ਮਾੜੀ ਗੱਲ ਯਾਰ ਸੁਣਿਓ ਉਹ ਸੁਣਿਓ ਬਾਈ ਓਏ ਇੱਕ ਬਾਈ ਨੇ ਗੱਲ ਦੱਸੀ ਹੈ ਕਹਿੰਦਾ ਹੁਣ ਕਹਿੰਦਾ ਇੱਥੇ ਦੋ ਜਾਣੇ ਸਾਡੇ ਕੋਲ ਬੈਠੇ ਗੱਲਾਂ ਕਰਦੇ ਸੀ ਉਹ ਬਾਈ ਉਹ ਬਾਈ ਇੱਕ ਮਿੰਟ ਗੱਲਾਂ ਇਹ ਕਰਦੇ ਸੀਗੇ ਵੀ ਯਾਰ ਜਥੇਬੰਦੀਆਂ ਵਾਲੇ ਹੁਣ ਇੱਥੇ ਬੰਦੇ ਮਰਾਉਣਗੇ ਹੁਣ ਸਰਕਾਰ ਨੇ ਇੰਨੀਆਂ ਸੋਧਾਂ ਕਰਤੀਆਂ ਮੰਨ ਲੈਣਾ ਚਾਹੀਦਾ ਦੇਖੋ ਫਿਰ ਬੰਦੇ ਕੌਣ ਹੋ ਸਕਦੇ ਆ ਨਹੀਂ ਨਹੀਂ ਬੰਦੇ ਨਾ ਨਾ ਦੇਖੋ ਯਾਰ ਦੇਖੋ ਉਹ ਬਾਈ ਇੱਕ ਮਿੰਟ ਬੰਦੇ ਬਾਈ ਇੱਕ ਮਿੰਟ ਬੰਦੇ ਦਸਤਾਰਾਂ ਵਾਲੇ ਨੇ ਬੰਦੇ ਦਾੜੀਆਂ ਰੱਖੀਆਂ ਹੋਈਆਂ ਇਹ ਸਾਨੂੰ ਗੌਰ ਕਰਨੀ ਪੈਣੀ ਹੈ ਜਿਹੜੇ ਬੰਦੇ ਸਾਡੇ ਵਿੱਚੋਂ ਹੀ ਸਾਨੂੰ ਯਾਰ 10 ਬੰਦਿਆਂ ਕੋਲੇ 4 ਬੰਦੇ ਆ ਕੇ ਗੱਲ ਕਹਿ ਦੇਣਾ ਆਪਾਂ ਬੈਠੇ ਹੋ ਕੇ 10 ਬੰਦੇ 4 ਇਹ ਕਹਿ ਦੇਣਾ ਯਾਰ ਹੁਣ ਇੱਥੇ ਉਹ ਬਾਬਾ ਯਾਰ ਚੁੱਪ ਜਾ ਤੁਸੀਂ ਬੋਲ ਲਓ ਯਾਰ 10 ਬੰਦਿਆਂ ਕੋਲੇ 4 ਬੰਦੇ ਗੱਲ ਕਹਿ ਦੇਣ ਨਾ ਆ ਕੇ ਕਿ ਯਾਰ
ਹੁਣ ਤਾਂ ਇੱਥੇ ਯਾਰ ਬੰਦੇ ਮਰਾਉਣਗੇ ਜਥੇਬੰਦੀਆਂ ਵਾਲੇ। ਸਰਕਾਰ ਬਹੁਤ ਝੋਗੀ ਆਪਣੀ, ਬਹੁਤ ਵੱਡੀ ਇਹੀ ਬਹੁਤ ਵੱਡੀ ਜਿੱਤ ਹੈ, ਠੀਕ ਹੈ ਹੁਣ ਮੰਨ ਜਾਣਾ ਚਾਹੀਦਾ। ਤਾਂ 6 ਦੇ ਵਿੱਚੋਂ 4 ਤਾਂ ਉਹਦੀ ਕਹਿ ਦੇਣਗੇ, ਦੂਜੇ 6 ਬਚੇ ਹੋਣਗੇ ਵੀ ਠੀਕ ਹੈ, 10 ਚੋਂ 8 ਹੋ ਗਏ ਕਿ ਪਾਸੇ ਰਹਿ ਗਏ 2, 2 ਵੀ ਰਾਏ ਆਪਣੀ ਨਾਲ ਹੀ ਮਿਲਾ ਲੈਣਗੇ। ਇਹ ਗੱਲਾਂ ਚੱਲਣੀਆਂ ਨੇ। ਆਪਣਾ ਬਲਦੇਵ ਸਿੰਘ ਸਿਰਸਾ ਜੀ ਅਗਲੀ ਗੱਲ ਕਰਨਗੇ, ਬਸ ਮੈਂ ਅਖੀਰ ਤੇ ਇਹੀ ਕਹਿਣਾ, ਡਟੇ ਰਹੋ। ਦੇਖੋ ਅਸੀਂ ਸਾਰੇ ਉਸ ਤੇ ਵਿਸ਼ਵਾਸ ਕਰਦੇ ਹਾਂ ਕਿ ਨਹੀਂ ਕਰਦੇ, ਅਸੀਂ ਉਸ ਵਾਹਿਗੁਰੂ ਪਰਮਾਤਮਾ ਤੇ ਅਸੀਂ ਵਿਸ਼ਵਾਸ ਕਰਦੇ ਹਾਂ। ਅਸੀਂ ਇਹ ਵੀ ਦੇਖਦੇ ਹਾਂ ਕਿ ਜੇ ਸਾਨੂੰ ਪੰਜਾਬ ਦੇ ਬਾਰਡਰਾਂ ਤੋਂ ਹਰਿਆਣੇ ਦੀ ਦਿੱਲੀ ਤੱਕ ਲੈ ਕੇ ਆਉਣਾ ਤਾਂ ਉਹ ਆ, ਅਸੀਂ ਤਾਂ ਸੋਚਿਆ ਹੀ ਨਹੀਂ ਸੀ। ਕਿਹਨੇ ਸੋਚਿਆ ਸੀ 20 ਦਿਨ ਪਹਿਲਾਂ ਵੀ ਅਸੀਂ ਦਿੱਲੀ ਘੇਰ ਲਾਂਗੇ ਜਾ ਕੇ, ਠੀਕ ਹੈ ਨਾ। ਉਹਦੇ ਉਹ ਸਾਰਾ ਕੁਝ ਦੇਖ ਰਿਹਾ, ਜੋ ਕਰਨਾ ਉਹਨੇ ਤੈਅ ਕਰਨਾ। ਬੇਫਿਕਰ ਹੋ ਕੇ ਆਪਣੇ ਦਿਮਾਗ ਦੇ ਵਿੱਚੋਂ ਇਹ ਡਰ ਭੋਕ ਕੱਢ ਕੇ ਐਂ ਨਿਸ਼ਚਿਤ ਹੋ ਕੇ ਸੌਂ ਜਾਇਆ ਕਰੋ, ਹਾਂ ਚਕੰਨੇ ਰਹੋ, ਗੌਰ ਰੱਖਿਓ, ਪਰ ਦਿਮਾਗ ਦੇ ਵਿੱਚੋਂ ਦਿਲਾਂ ਦੇ ਵਿੱਚੋਂ ਡਰ ਕੱਢ ਕੇ ਜੋ ਕਰਨਾ, ਜੇ ਉਹਨੇ ਆਪਣੀ ਜਿੱਤ ਯਕੀਨੀ ਲਿਖੀ ਹੈ ਤੇ ਆਪਾਂ ਜਿੱਤ ਕੇ ਜਾਵਾਂਗੇ ਯਾਰ।